अस्सलाम वालेकुम बिरामो, क्या हाल है? ठीक हो? उम्मीद करता हम तुम ठीक हो। सो जी, मैं अस्कर सलारा जनाब सिटी लेजरलैंड वाला असी अज जी हाजिर होए हैं जी ज़िला चिन्योट बुराक कंपनी ट्रैक्टर बुराक एजेंसी ट्रैक्टर चिन्योट उन्होंने को जी हाजिर होए हैं जी। अगे भी काफ़ी वीडियो जी अस चाड़ियाँ नो जनाब ट्रैक्टर चलते दी भी हाँ, हल्लां ते भी चलते दी। एक डब्बा बंद होर असा ले आंदा ट्रैक्टर जनाब बुराक वाले एजेंसी वाले चिन्योट वाले ये ले आंदा उन्हें तो उन्होंने को पुछदे हैं जनाब। अस्सलाम अस्सलाम वालेकुम जी। वालेकुम अस्सलाम। मुबशर भाई क्या हाल है? ठीक हो? जी अल्हम्दुलिल्लाह। तुसी सुनाओ भाई असगर खैरियत है जी? अल्हम्दुलिल्लाह जी। जनाब ये दसो कि जनाब आज तुसा डब्बा बंद ले आंदा है जी जी। एक अंदा कितने अंदर ट्रैक्टर जी? ए भाई एक महीना पहले एक ट्रैक्टर सी आंदा ही इत्थे जिले चिन्योट दे अंदर असा बुराक ट्रैक्टर दी एजेंसी ਲਈ है मुबशर अहमद सलारा। अच्छा। ते एड्रेस साडा है लाहौर रोड मॉडल टाउन चिन्योट। अच्छा। ਇੱਥੇ ਅਸੀਂ ਏਜੰਸੀ ਲਈ ਹੈ ਬੁਰਾਕ ਟਰੈਕਟਰ ਦੀ ਜੀ। अच्छा ਇੱਕ ਪਹਿਲੇ ਲਿਆ ਕੇ ਉਹ ਅਸੀਂ ਚਾਚੇ ਅਨਵਰ ਸਲਾਰੇ ਨੂੰ ਸੇਲ ਕਰ ਛੜਿਆ ਜੀ। अच्छा वीडियो भी छड़ियां ने ਜੀ ਵੀਡੀਓ ਉਹਦੀਆਂ ਇਹ ਸਿਟੀ ਲੇਜ਼ਰਲੈਂਡ ਵਾਲਿਆਂ ਵੀ ਲਾਈਆਂ ਹੋਈਆਂ ਨੇ, ਹੋਰ ਵੀ ਕਾਫੀ ਦੋਸਤ ਜਿਹੜੇ ਨੇ ਨਾ जी हाँ। ਉਹਨਾਂ ਜਾ ਕੇ ਵੀਡੀਓ ਬਣਾਈ ਆਈ। अच्छा ਮਾਸ਼ਾਅੱਲਾ ਚੰਗਾ ਟਰੈਕਟਰ ਉਹ ਵੀ ਚੱਲਿਆ ਹੈ। अच्छा ਹੁਣ ਇੱਕ ਟਰੈਕਟਰ ਸਾਡਾ ਇਹ ਆ ਗਿਆ ਹੈ। अच्छा ਤਰਾ ਟਰੈਕਟਰ ਸਾਡੇ ਹੋਰ ਬੁੱਕ ਆਏ ਨੇ। अच्छा ਇਹ ਜਿਹੜਾ ਮਹੀਨਾ ਚੜਦਾ ਪਿਆ ਇਹਦੇ ਸ਼ੁਰੂ ਦੇ ਵਿੱਚ ਹੀ ਇਨਸ਼ਾਅੱਲਾ ਤਰਾਵੇ ਟਰੈਕਟਰ ਆ ਜਾਸਣ। अच्छा भाई मुबशर मैनू ये दसो कि बंदे 385 आलू किवें हट सेनो इहदे विच कोई चेंजिंग उन्हें ज़्यादा दित्ती है? भाईजान चैलेंज भी ढेर सारी है। बाकी ना आज जो महंगाई का दौर है सब तो ज्यादा जड़ा है ना। अच्छा जिमीदार नो किसान नो किराएदार नो अच्छा वो डीजल दे विच हर बंदा बचत वेंदा है। अच्छा ते जेड़ा ट्रैक्टर जड़ा है ना वो घट डीजल पीवे ते मैं वो इस्तेमाल करा। अच्छा वो पाकिस्तान दे विच है बुराक ट्रैक्टर ही है जेड़ा सब तो घट डीजल पींदा। अच्छा घट डीजल पींदा इनका पिया। तकरीबन डीजल वाला खर्चा जड़ा है वो मैसी 240 जितना है। अच्छा ते कम ए 385 ਇਹਦੇ ਬਰਾਬਰੀ ਦੇ ਵਿੱਚ ਨਹੀਂ ਆਉਂਦਾ ਜੀ। नहीं आंदा यानी कि जेड़े बंदे समझदे ने चीज़ नू ਜੀ ਉਹ ਹਟਦੇ ਪੈਣ ਮੈਂ 385 ਤੋਂ। ਦੇਖੋ ਨਾ ਜੀ ਇੱਕ ਨਵੀਂ ਚੀਜ਼ ਆਉਂਦੀ ਹੈ ਉਹਨੂੰ ਇਤਮਾਦ ਹੀ ਲਿਆਉਣ ਵਾਸਤੇ ਵੀ ਟਾਈਮ ਲੱਗਦਾ ਹੋਇਆ। अच्छा ਬਾਕੀ ਇਨਸ਼ਾਅੱਲਾ ਜਿਹੜੇ ਇੱਕ ਪਿੰਡ ਦੇ ਵਿੱਚ ਹੋ ਜਾਂ ਇੱਕ ਸ਼ਹਿਰ ਦੇ ਵਿੱਚ ਇੱਕ ਟਰੈਕਟਰ ਚੱਲਦਾ ਗਿਆ ਨਾ अच्छा ਲੋਕ ਉਹਦੇ ਨੂੰ ਵੇਖ ਕੇ ਧੜੋ ਧੜ ਟਰੈਕਟਰ ਲੈਂਦੇ ਜਾ ਸਕਦੇ। ठीक हो गया जनाब। ये हुण किन्ने आ रहे ने होर? ਇਹ ਦੂਆ ਟਰੈਕਟਰ ਸਾਡਾ ਆ ਗਿਆ ਹੈ। ਅੱਛਾ। ਇਸ ਤੋਂ ਇਲਾਵਾ ਤਰਾ ਟਰੈਕਟਰ ਸਾਡੇ ਬੁੱਕ ਹੈ ਨੂੰ। अच्छा ਉਹ ਤਰਾ ਟਰੈਕਟਰ ਵੀ ਇਨਸ਼ਾਅੱਲਾ ਜਿਹੜਾ ਮਹੀਨਾ ਚੜਦਾ ਪਿਆ ਇਹਦੇ ਤੋਂ 5-6 ਤਰੀਕ ਤੋਂ ਪਹਿਲੇ ਤਿੰਨੇ ਟਰੈਕਟਰ ਸਾਡੇ ਆ यानी कि बंदे जेड़े ना वो 385 छड़ के ते बुराक ते आ गए। ਇਨਸ਼ਾਅੱਲਾ ਬੰਦੇ ਖੁਦ ਤਵਸਣ ਲਿਆਉਣਾ ਨਾ ਪੁੱਛਣ ਜੀ। अच्छा जी ਅਸੀਂ ਇਸ ਬੁਰਾਕ ਟਰੈਕਟਰ ਨਾਲੋਂ 4 ਕਿੱਲੇ ਜ਼ਮੀਨ ਵਾਈ ਆਈ 4 ਡਰਾਈਵਰ ਆਈ। अच्छा ਥੋੜਾ ਨੇੜੇ ਆ। अच्छा जी ਹਰ ਡਰਾਈਵਰ 1 ਕਿੱਲਾ ਜ਼ਮੀਨ ਦਾ ਵਾਇਆ 4 ਕਿੱਲੇ ਜ਼ਮੀਨ ਵਾਈ 4 ਡਰਾਈਵਰ ਚੇਂਜ ਹੋਏ। अच्छा ਕਿਆਰੇ ਦੇ ਵੇਈ ਲਿਜਾ ਕੇ ਡੀਜ਼ਲ ਦੀ ਨੇ ਟੈਂਕੀ ਫੁੱਲ ਅਸਾਂ ਕੀਤੀ। अच्छा 18 ਤੋਂ 20 ਤੇ ਆਰਪੀਐਮ ਰੱਖ ਕੇ ਨਾ ਅਸਾਂ ਜ਼ਮੀਨ ਵਾਈ ਤੇ ਚੰਗੀ ਹੱਲ ਲਾ ਕੇ अच्छा ਟਰੈਕਟਰ 11 ਲੀਟਰ 4 ਕਿੱਲਿਆਂ ਤੇ ਡੀਜ਼ਲ ਪੀਤਾ ਹੈ। अच्छा ਇਹ 2.5 ਲੀਟਰਾਂ ਤੋਂ ਕੋਈ ਜ਼ਰੀਏ ਉੱਤੇ ਐਵਰੇਜ ਆਉਂਦੀ ਹੈ। अच्छा ਉਸ ਹਿਸਾਬ ਤੇ ਮੈਂ 385 ਟਰੈਕਟਰ ਫਿਰਦਾ ਹਾਂ ਉਹ 18-20 ਆਰਪੀਐਮ ਤੇ ਰੱਖ ਕੇ ਉਹ 6 ਲੀਟਰ ਕ੍ਰਾਸ ਕਰ ਜਾਂਦਾ ਹੈ। अच्छा माशाल्लाह यानी कि बंदे जेड़े ना बंदे दा तवज्जो हो गई है बुराक ट्रैक्टर वालों के इनदे विच बुराक ट्रैक्टर जड़ा लोग खुद ले सण ਇਹ ਕਿਸੇ ਨੂੰ ਆਖਣਾ ਨਾ ਪੋਸੀ। अच्छा किसी नूं आखना ना पुछी। ਭਾਈਜਾਨ ਅੱਗੋਂ 1000 ਤੇ 3.5 ਲੀਟਰ ਡੀਜ਼ਲ ਆਉਂਦਾ ਹੈ। अच्छा ਤੇ ਅੱਗੋਂ ਬਣਦਾ ਤਾਂ ਹੈ ਕੁਝ ਨਾ। सच्चे हो जी। ਤੇ 2000 ਦੇ ਡੀਜ਼ਲ ਨਾਲੋਂ ਵੈਸੇ ਟਰੈਕਟਰ ਜਿਹੜਾ 85 ਉਹ 1 ਕਿੱਲਾ ਜ਼ਮੀਨ ਮਿਲਦਾ ਹੈ। अच्छा ਤੇ ਇਹ 1000 ਦੇ ਵਿੱਚੋਂ ਵੀ ਬਚਾ ਲੈਂਦਾ ਭਾਈਜਾਨ। अच्छा भाई मुबशर ने सलाब थोड़ा मारो ना थोड़ा साउंड ही सुना दो चाहे बंद है जी। क्या जी ट्रैक्टर की स्टार्टिंग केडी ढाडी है जी। ब्रेक करिए ब्रेक करिए मैं क्या ब्रेक करिए। हाँ भाई मुबशर हो। जी अच्छा ये इंदे थोड़ी सन दसो कि इंदे में की तब्दीली है कि डीजल क्यों घट पींदा है या इंदे में केड़ी तब्दील है? ਇਹਦੇ ਵਿੱਚ ਭਾਈਜਾਨ ਉਹ ਕਾਫੀ ਤਬਦੀਲੀਆਂ ਹਨ। ਤੁਹਾਨੂੰ ਅਸੀਂ ਕਿਹੜੀ ਦਸੀਏ। ਸਭ ਤੋਂ ਪਹਿਲੇ ਇਹਦੇ ਵਿੱਚ ਨਾ ਡੀਜ਼ਲ ਘੱਟ ਪੀਵਣ ਦਾ ਇਹ ਹੈ ਕਿ
ਕੰਪਨੀ ਵਾਲਿਆਂ ਨੇ ਇਹਨੂੰ ਟਰਬੋ ਲਾ ਕੇ ਚੱਲੀ ਹੈ। ਅੱਛਾ ਅੱਛਾ, ਟਰਬੋ। ਟਰਬੋ ਲੱਗੀ ਹੋਈ ਹੈ। ਉਸ ਤੋਂ ਹਟ ਕੇ ਇਸ ਟਰੈਕਟਰ ਦਾ ਇੰਜਣ ਦਾ ਜਿਹੜਾ ਆਇਲ ਹੈ ਉਹ 10.5 ਲੀਟਰ ਕਰ ਦਿੱਤਾ ਗਿਆ ਹੈ। ਅੱਛਾ ਇਹਨੂੰ ਇੰਜਣ ਦਾ ਆਇਲ ਠੰਡਾ ਕਰਨ ਵਾਸਤੇ ਅੱਗੇ 에ਅਰ ਕੂਲਰ ਲੱਗਾ ਹੋਇਆ। ਅੱਛਾ। ਉਸ ਤੋਂ ਹਟ ਕੇ ਆ ਡਰਾਈਵਰ ਦੀ ਆਸਾਨੀ ਵਾਸਤੇ ਵੇਖੋ ਪਲੇਟਫਾਰਮ ਕਿੰਨਾ ਖੁੱਲਾ ਹੈ ਲਗਾ ਹਾਂ ਨਹੀਂ, ਇਹ ਵੀ ਬੜੀ ਆ ਚੇਂਜ ਬੇਸ਼ੱਕ ਡਰਾਈਵਰ ਸੀਟ ਤੋਂ ਲਾ ਕੇ ਉੱਤੇ ਸਹਿ ਪਵੇ। ਸਹੀ ਗੱਲ ਹੈ, ਬੜਾ ਯਾਰ ਖੁੱਲੀ ਜਗ੍ਹਾ, ਬੜੀ ਆਸਾਨੀ ਨਾਲ ਜਨਾਬ। ਇਹ ਨਾਲ- ਅੱਛਾ, ਆ ਸਿਗਰਟ ਵਾਲਾ ਲਾ ਦਿੱਤਾ ਕੰਪਨੀ ਵਾਲਿਆਂ ਨੇ। ਵੇਖੋ ਕਿ ਡਰਾਈਵਰ ਹਾਂ, charging ਵੀ ਕੰਪਨੀ ਕਰ ਨੂੰ ਸਕਦਾ। ਪਤਾ ਹੈ ਤੇ ਮੋਬਾਈਲ ਵੀ ਚਾਰਜਿੰਗ ਕਰ ਸਕਦੇ ਹੋ, ਸਿਗਰਟ ਵੀ ਜਿਹੜਾ ਹੈ ਉਹ ਵੀ ਤੁਸੀਂ ਲਾ ਲਾ ਸਕਦੇ ਹੋ। ਸਹੀ ਹੋ ਗਿਆ। ਉਸ ਤੋਂ ਹਟ ਕੇ ਟਰੈਕਟਰ ਦੀ ਬੈਕ ਤੇ ਜਾਓ ਨਾ, ਲੈਂਕਾਂ ਚਿਮਟੇ ਵੇਖੋ। ਅੱਛਾ ਲੈਂਕਾਂ ਚਿਮਟੇ ਕਿਤਨੇ ਮਜ਼ਬੂਤ ਕਰ ਦਿੱਤੇ ਇਹਨਾਂ। ਹਾਂ ਨਹੀਂ, ਕਾਫੀ ਯਾਰ ਚੇਂਜਿੰਗ ਆਈ ਹੈ। ਹਾਂ ਤੇ ਛੱਤ ਜਿਹੜੀ ਹੈ ਇਹ ਮਿਲਤ ਲਾ ਕੇ ਨਹੀਂ ਗਲਦੀ ਪਈ, ਕੰਪਨੀ ਅੱਛਾ। ਵਾਲਿਆਂ ਨੇ ਛੱਤ ਵੀ ਨਾਲ ਐਡਵਾਂਸ ਦੇ ਛੱਡੀ ਹੈ ਜੀ। ਨਹੀਂ, ਇਹ ਲੈਂਕ ਵੀ ਬਹੁਤ ਮਜ਼ਬੂਤ ਬੜੀ ਹੈ। ਮਜ਼ਬੂਤ ਲੈਂਕ ਹੈ ਹਾਂ ਦੁਨੀਆ ਮੈਂ ਤਾਂ 2 ਮਿੰਟ ਤੇ ਇੱਕ ਬਣਦੀ ਹੈ। ਜੀ, ਐਵੇਂ ਹੀ ਹੈ ਜੀ। ਹਾਂ ਮੋਟੀ ਵੀ ਬੜੀ ਹੈ। ਨਹੀਂ, ਬੁਰਾਕ ਵਾਲਿਆਂ ਨੇ ਚੇਂਜਿੰਗ ਕਾਫੀ ਕੀਤੀ ਹੈ, ਤਬਦੀਲੀਆਂ ਲਿਆਂਦੀਆਂ ਨੇ, ਕੰਮ ਅੱਛੇ ਕੀਤੇ ਨੇ। ਟਰਬੋ ਲਾ ਦਿੱਤੀ ਨੇ, 에ਅਰ ਕੂਲਰ ਲਾ ਦਿੱਤਾ ਨੇ। ਥੈਂਕ ਯੂ ਬਹੁਤ। ਅੱਛਾ ਉਸ ਤੋਂ ਹਟ ਕੇ ਭਾਈਜਾਨ ਉਹ ਟਰੈਕਟਰ ਜਿਹੜਾ ਇਹਦਾ ਪੂਰੇ 1.5 ਸਾਲ ਦਾ ਕਲੇਮ ਹੈ। 1.5 ਸਾਲ ਦਾ 1.5 ਕਲੇਮ। ਸਾਲ ਦਾ ਇੱਕ ਡੀਜ਼ਲ ਪੰਪ ਦਾ ਕੋਈ ਨਹੀਂ, ਅੱਛਾ ਕਿਉਂਕਿ ਉਹ ਸਾਡੇ ਡੀਜ਼ਲ ਤੇ ਚੱਲਦਾ ਹੈ। ਅੱਛਾ ਦੂਸਰਾ ਵਾਇਰਿੰਗ ਜਿਹੜੀ ਹੈ ਇਹ ਇੱਕ ਇਲੈਕਟ੍ਰੋਨਿਕਸ ਚੀਜ਼ ਹੈ, ਅੱਛਾ ਉਹਦਾ ਕੋਈ ਕਲੇਮ ਨਹੀਂ। ਬਾਕੀ ਪੂਰੇ ਟਰੈਕਟਰ ਦਾ ਕੋਈ ਵੱਜ ਟੁੱਟ ਹੋ ਜਾਵੇ ਅੱਛਾ ਉਸ ਪੂਰੇ ਟਰੈਕਟਰ ਦਾ ਕਲੇਮ ਹੈ। ਇਹਦੇ ਵਿੱਚ ਇੰਜਣ ਦੇ ਕੰਪਨੀ ਨੇ ਕਰੈਂਕ ਕੋ ਪਰਕਨ ਦੀ ਬਾਹਰੋਂ ਮੰਗਾ ਕੇ ਪਾਈ ਹੈ। ਅੱਛਾ, ਬਾਹਰ ਦੀ ਸਰ ਬਾਹਰ ਦਾ ਪਾਇਆ ਹੈ। ਅੱਛਾ ਪਿਸਟਨ ਜਿਹੜੇ ਨੇ ਉਹ ਬਾਹਰ ਤੇ ਪਾਏ ਨੇ ਅੱਛਾ ਤੇ ਇਹਦੇ ਵਿੱਚ ਸਕਾਰੀਆਂ ਸਟਾਰ ਜਿਹੜੇ ਨੇ ਉਹ ਬਾਹਰ ਦੇ ਆਏ ਨੇ। ਅੱਛਾ, ਬਾਹਰ ਦੇ। ਯਾਨੀ ਕਿ ਕੰਪਨੀ ਚਾਹੁੰਦੀ ਹੈ ਕਿ ਅਸੀਂ ਆਪਣਾ ਨਾ ਮਿਆਰ ਅੱਛਾ ਕਰਕੇ ਇਸ ਟਰੈਕਟਰ ਨੂੰ ਨਾ ਸਾਰਿਆਂ ਤੋਂ ਅੱਗੇ ਲੈ ਆਈਏ। ਠੀਕ ਹੋ ਗਿਆ ਜੀ। ਜੀ।